Sat Sangat Ji, Vaheguru Ji Ka Khalsa, Vaheguru Ji Ki Fateh. Meri zindagi ch takriban main samitan ke do mere jigri dost rahe. Bahut hi gude dost, ek si Malaysia ch jo main bachpan da janda sa. ਉਹ 2015 ਚ ਅਕਾਲ ਚਲਾਣਾ ਕਰ ਗਏ ਤੇ ਦੂਸਰੇ ਸਨ ਸਰਦਾਰ ਬਲਵੰਤ ਸਿੰਘ ਮਸਤਾਨੀ ਇਹਨਾਂ ਦੀ ਅਕਾਲ ਚਲਾਣਾ ਬਸ ਮਹੀਨਾ ਕੇ ਹੋਈ ਸਰਦਾਰ ਬਲਵੰਤ ਸਿੰਘ ਮਸਤਾਨੀ ਨੂੰ ਮੇਰੀ ਪਹਿਲੀ ਮੁਲਾਕਾਤ ਹੋਈ ਸਨ 1971 ਇਹਦੇ ਘਰ ਉਸ ਵੇਲੇ ਵਿਸਾਖੀ ਦਾ ਦੀਵਾਨ ਸੀ ਉਸ ਸਮੇਂ ਮੀਨਾ ਭਰ ਦੀਵਾਨ ਲੱਗਦਾ ਸੀ ਲੋਕਾਂ ਦੇ ਘਰ ਘਰ ਕੀਰਤਨ ਹੁੰਦਾ ਸੀ ਅਤੇ ਉਸ ਵੇਲੇ ਕਿਸੇ ਦੇ ਘਰ ਵਿਸਾਖੀ ਦਾ ਕੀਰਤਨ ਸੀ ਉਸ ਵੇਲੇ ਮਿਲੇ ਮੇਰੀ ਧਰਮ ਪਤਨੀ ਹਰਬੰਸ ਨੂੰ ਉਹ ਪਹਿਲਾਂ ਦੇ ਜਾਣਦੇ ਸੀ ਕਿਉਂਕਿ ਅਰਲੀ 60s 'ਚ ਹਰਬੰਸ ਅੰਮ੍ਰਿਤਸਰ ਗਵਰਨਮੈਂਟ ਕਾਲਜ ਪੜ੍ਹਦੀ ਸੀ ਅਤੇ ਉੱਥੇ ਉਹਨਾਂ ਦਾ ਗਾਰਡੀਅਨ ਸੀ ਇੱਕ ਮਸ਼ਹੂਰ ਆਰਥੋਪੈਡਿਕ ਸਰਜਨ ਅੰਮ੍ਰਿਤਸਰ 'ਚ ਡਾਕਟਰ ਕਰਮ ਸਿੰਘ ਅਤੇ ਡਾਕਟਰ ਕਰਮ ਸਿੰਘ ਦੀ ਦੋਸਤੀ ਸੀ ਡਾਕਟਰ ਪ੍ਰੀਤਮ ਸਿੰਘ ਨਾਲ ਜੋ ਕਿ ਸਰਦਾਰ ਬਲਵੰਤ ਸਿੰਘ ਮੁਲਤਾਨੀ ਦੇ ਜੀਜਾ ਜੀ ਸਨ ਸੋ ਉਹਨਾਂ ਜ਼ਰੀਏ ਹਰਬੰਸ ਡਾਕਟਰ ਪ੍ਰੀਤਮ ਸਿੰਘ ਉਹਨਾਂ ਦੀ ਫੈਮਿਲੀ ਮੈਂਬਰਸ ਨੂੰ ਜਾਣਨ ਲੱਗੀ ਜੈਸੇ ਕਿ ਉਹਨਾਂ ਦੀ ਲੜਕੀ ਦੀਪ ਨੂੰ ਲੜਕਿਆਂ ਨੂੰ ਹਰਭਜਨ ਸਿੰਘ ਪੱਪੂ ਹੋਰ ਵੀ ਚੰਨੀ ਅਤੇ ਉੱਥੇ ਬਲਵੰਤ ਸਿੰਘ ਉਨੀ ਦਿਨੀ ਆਪਦੀ ਪੜ੍ਹਾਈ ਕਰਦੇ ਸਨ ਕਾਲਜ ਪੜ੍ਹਦੇ ਸਨ ਸਕੂਲ 'ਚ ਪੜ੍ਹਦੇ ਸਨ ਸੋ ਇਸ ਕਰਕੇ ਪਹਿਲੀ ਮੁਲਾਕਾਤ ਸਾਡੀ ਹੋਈ 1971 'ਚ ਅਤੇ ਉਦੋਂ ਔਫਕੋਰਸ ਉਹਦੇ ਜ਼ਰੀਏ ਬਿਮਲਾ ਦੀ ਵੀ ਜਾਣਕਾਰੀ ਹੋਈ ਬਿਮਲਾ ਯੂਨੀਵਰਸਿਟੀ ਮਿਲੇ ਉਸ ਤੋਂ ਲੈ ਕੇ ਸਮਝ ਲਓ ਤਕਰੀਬਨ ਗੈਨੀ ਜੀ ਨੇ ਕਿਹਾ 50 ਸਾਲ ਦੇ ਤਕਰੀਬਨ ਸਾਡੀ ਬਹੁਤ ਹੀ ਆਉਣੀ ਜਾਣੀ ਰਹੀ ਬੜੇ ਅੱਛੇ ਦੋਸਤ ਮੇਰੇ ਫੈਮਿਲੀ ਮੈਂਬਰਸ ਮੈਨੂੰ ਕਹਿੰਦੇ ਅਤੇ ਮਜ਼ਾਕ ਕਰ ਦਿੰਦੇ ਸੀ ਵੀ ਬਲਵੰਤ ਸਿੰਘ ਮੇਰੀ ਸੱਜੀ ਬਾਂਹ ਅਤੇ ਉਸ ਦੋਸਤੀ ਦੇ ਦੌਰਾਨ ਵਿੱਚ ਮੈਂ ਥੋੜ੍ਹੇ ਬਹੁਤ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੁੰਦਾ ਤੁਹਾਡੇ ਨਾਲ ਕੌਣ ਸੀ ਖਾਸ ਉਹਨਾਂ ਦੀ ਪਰਸਨੈਲਿਟੀ ਜੋ ਉਹਨਾਂ ਦੀ ਗੁਣ ਵਗੈਰਾ ਜੋ ਮੈਨੂੰ ਹਮੇਸ਼ਾ ਯਾਦ ਰਹੇ ਸਭ ਤੋਂ ਪਹਿਲਾਂ ਸਰਦਾਰ ਬਲਵੰਤ ਸਿੰਘ ਬਹੁਤ ਹੀ ਮੈਂ ਸਮਝਦਾ ਕਦਰਦਾਨ ਸੀ ਉਹ ਕਿਸੇ ਦੇ ਗੁਣ ਨੂੰ ਕਦੇ ਵੀ ਕਿਸੇ ਨੇ ਕੋਈ ਉਹਦੇ ਉਹਨਾਂ ਵਾਸਤੇ ਭਲਾਈ ਕੀਤੀ ਹੋਏ ਉਪਕਾਰ ਕੀਤਾ ਕਦੇ ਨਹੀਂ ਭੁੱਲੇ ਇਹਦਾ ਸਬੂਤ ਇੱਥੇ ਆਉਂਦਾ ਕਿ ਉਹਨਾਂ ਨੇ ਕਾਫੀ ਹਿੱਸਾ ਦਾ ਜ਼ਿੰਦਗੀ 'ਚ ਸਕੂਲ ਜਦੋਂ ਪੜ੍ਹਦੇ ਸਨ ਕਾਲਜ 'ਚ ਪੜ੍ਹਦੇ ਸਨ ਅੰਮ੍ਰਿਤਸਰ ਉਹਨਾਂ ਨੇ ਗੁਜ਼ਾਰੀ ਆਪਣੀ ਵੱਡੀ ਭੈਣ ਬਸੰਤ ਕੌਰ ਅਤੇ ਉਹਨਾਂ ਦੇ ਵੱਡੇ ਜੀਜਾ ਜੀ ਡਾਕਟਰ ਪ੍ਰੀਤਮ ਸਿੰਘ ਇਹਦਾ ਸਬੂਤ ਇੱਥੋਂ ਮਿਲਦਾ ਕਿ ਮਰਦੇ ਦਮ ਤੱਕ ਬਲਵੰਤ ਸਿੰਘ ਇਹ ਕਦੇ ਨਹੀਂ ਭੁੱਲੇ ਜੋ ਵੀ ਉਹਨਾਂ ਨੇ ਉਪਕਾਰ ਕੀਤਾ ਇੱਥੋਂ ਤੀਕਰ ਜਦੋਂ ਕਦੇ ਵੀ ਉਹਨਾਂ ਦੇ ਬੱਚਿਆਂ ਤੋਂ ਕੋਈ ਫਰਮਾਇਸ਼ ਆਉਂਦੀ ਸੀ ਕੋਈ ਕੰਮ ਕਰਨ ਕੰਮ ਵਾਸਤੇ ਜਾਂ ਕੋਈ ਹੈਲਪ ਦੀ ਉਹਨਾਂ ਨੇ ਕਦੇ ਇਨਕਾਰ ਨਹੀਂ ਕੀਤਾ ਭਾਵੇਂ ਉਹਨਾਂ ਨੂੰ ਕਨਵੀਨੀਅੰਟ ਹੋਵੇ ਨਾ ਕਨਵੀਨੀਅੰਟ ਹੋਵੇ ਅਤੇ ਅੱਜ ਵੀ ਉਹਨਾਂ ਦੇ ਬੈਡਰੂਮ 'ਚ ਇੱਕ ਪਾਸੇ ਤਸਵੀਰਾਂ ਲੱਗੀਆਂ ਵਾ ਬਲਵੰਤ ਸਿੰਘ ਦੇ ਮਾਈ ਬਾਪ ਦਾ ਇੱਕ ਪਾਸੇ ਬਿਮਲਾ ਦੇ ਮਾਈ ਬਾਪ ਦਾ ਤਸਵੀਰ ਲੱਗੀ ਵਿਚਕਾਰ ਉਹਨਾਂ ਦੇ ਜੀਜਾ ਜੀ ਅਤੇ ਉਹਨਾਂ ਦੀ ਭੈਣ ਦੀ ਤਸਵੀਰ ਹੈ ਮਤਲਬ ਕਿ ਉਹਨਾਂ ਦੋਨਾਂ ਨੂੰ ਮਾਂ ਬਾਪ ਨੂੰ ਸਮਝਦੇ ਸਨ ਦੂਸਰੀ ਗੱਲ ਮੈਂ ਹਮੇਸ਼ਾ ਯਾਦ ਰੱਖਦਾ ਵਾਂ ਵੀ ਉਹਨਾਂ ਦੀ ਕਮਿਊਨਿਟੀ ਸਰਵਿਸ ਉਨੀ ਦਿਨੀ ਇੱਥੇ ਗੁਰਦੁਆਰਾ ਹੈ ਨਹੀਂ ਸੀ ਕਿ ਅਸੀਂ ਦਰਗਨੀ ਜੀ ਨਹੀਂ ਕਿਹਾ ਲੋਕਾਂ ਦੇ ਘਰ ਕੀਰਤਨ ਵਗੈਰਾ ਕਰਦੇ ਸਾਂ ਘਰ ਘਰ ਅਤੇ ਬਲਵੰਤ ਸਿੰਘ ਉਨੀ ਦਿਨੀ ਸਿੱਖ ਕਲਚਰ ਸੁਸਾਇਟੀ ਦੇ ਸਕੱਤਰ ਸਨ ਔਰ ਸੇਵਾ ਵੀ ਉਹਨਾਂ ਨੇ ਕਿਸ ਤਰੀਕੇ ਕੀਤੀ ਇੱਕ ਤਾਂ ਪਰ ਸੈਕਟਰੀ ਦੇ ਹੋਣੇ ਦੇ
ਦਰਮਿਆਨ ਉਹਨਾਂ ਨੇ ਬਹੁਤ ਸਾਰਾ ਕੰਮ ਆਰਗੇਨਾਈਜ਼ ਕਰਨਾ, ਫਲਾਇਰਸ ਇਕੱਠੇ ਕਰਨੇ, ਫਲਾਇਰਸ ਭੇਜਣੇ, ਫਿਰ ਲੰਗਰ ਪਾਣੀ ਤਿਆਰ ਕਰਨਾ ਆਪਣੇ ਘਰ। ਉਹਨੇ ਦਿਨੀ ਆਲਿੰਗਟਨ 'ਚ ਰਹਿੰਦੇ ਹੁੰਦੇ ਸੀ ਅਪਾਰਟਮੈਂਟ, ਇਹਨਾਂ ਕੋਲ ਫੋਕਸਵੈਗਨ ਗੱਡੀ ਹੁੰਦੀ ਸੀ, ਇਹਨਾਂ ਵੱਡਾ ਲੜਕਾ ਹੁੰਦਾ ਸੀ ਸਰਬਜੀਤ ਬਿਮਲਾ। ਜਦੋਂ ਮੈਂ ਜਿੱਥੇ ਮੈਂ ਸਰਦਾਰ ਬਲਵੰਤ ਸਿੰਘ ਮੁਲਤਾਨੀ ਦੀ ਸਿਫਤ ਕਰਦਾ, ਨਾਲੋ ਨਾਲ ਉਸ ਸਿਫਤ ਦੀ ਹੱਕਦਾਰ ਬਿਮਲਾ ਵੀ ਹੈ, ਬਿਕੋਜ਼ ਬਗੈਰ ਬਿਮਲਾ ਦੇ ਸਹਿਯੋਗ ਤੋਂ ਬਹੁਤ ਸਾਰੇ ਕੰਮ ਜੋ ਬਲਵੰਤ ਨੇ ਕੀਤੇ ਉਹ ਕਰ ਨਹੀਂ ਸੀ ਸਕਦਾ। ਅਤੇ ਇਸ ਤਰ੍ਹਾਂ ਲੰਗਰ ਤਿਆਰ ਕਰਨਾ, ਚਾਦਰਾਂ ਢੁੱਬੀਆਂ ਜਾ ਕੇ ਕੱਢਣਾ। ਅੱਛਾ, ਫਿਰ ਜਦੋਂ ਕੋਈ ਬੰਦਾ ਨਹੀਂ ਸੀ ਹੁੰਦਾ, ਉਹਨਾਂ ਨੇ ਆਪ ਅਰਦਾਸ ਕਰਨੀ, ਮਤਲਬ ਕਿ ਕਈ ਰਕਮ ਦੇ ਉਹਨਾਂ ਨੇ ਕੰਮ ਕੀਤੇ ਕਮਿਊਨਿਟੀ ਸੇਵਾ ਵਿੱਚ, ਗੁਰਦੁਆਰਿਆਂ ਦੇ ਸੇਵਾ ਵਿੱਚ। 1972 ਛੱਡ ਕੇ 1972 'ਚ ਅਸੀਂ ਗੁਰੂ ਨਾਨਕ ਫਾਊਂਡੇਸ਼ਨ ਜੁਆਇਨ ਕੀਤਾ, ਉੱਥੇ ਵੀ ਇਸੇ ਤਰ੍ਹਾਂ ਇਹਨਾਂ ਨੇ ਬਹੁਤ ਵੱਧ ਚੜ੍ਹ ਕੇ ਸੇਵਾ ਕੀਤੀ। ਅਤੇ ਇਹੀ ਕੁਛ ਉਨੀ ਦਿਨੀ ਜਿਹੜੇ ਥੋੜ੍ਹੇ ਬਹੁਤੇ ਕੋਈ ਕੀਰਤਨ ਵਗੈਰਾ ਜਾਣਦੇ ਸੀ ਉਹ ਥੋੜ੍ਹੇ ਰੁੱਸ ਕੇ ਸਾਡੇ ਨਾਲ ਬਹਿ ਗਏ, ਉਹ ਚਾਹੁੰਦੇ ਸੀ ਵੀ ਅਸੀਂ ਉਹਨਾਂ ਦੇ ਪੈਰ ਪਕੜੀਏ ਵਗੈਰਾ। ਸੋ ਸਾਨੂੰ ਆਪ, ਅਸੀਂ 6 ਜਾਣੇ ਸਾਂ, ਇੱਕ ਸਰਦਾਰ ਅਮਰਜੀਤ ਸਿੰਘ ਜੋ ਕਿ ਅਰੀਜ਼ੋਨਾ ਟ੍ਰਾਂਸਫਰ ਹੋ ਗਏ, ਉੱਥੇ 2 ਸਾਲ ਅੱਗੇ ਕਾਲ ਚਲਾਨ ਕਰ ਗਏ, ਉਹਨਾਂ ਦੀ ਮਿਸਿਸ ਬਲਵੰਤ ਸਨ, ਬਿਮਲਾ ਸਨ, ਇੱਕ ਸਾਡਾ ਦੋਸਤ ਹੁੰਦਾ ਸੀ ਡਾਕਟਰ ਹਰਚਰਨ ਸਿੰਘ ਗਿੱਲ, ਉਹ ਅੱਜ ਕੱਲ੍ਹ ਨਿਊਜਰਸੀ 'ਚ ਉਹ ਵੀ ਇੰਜੀਨੀਅਰ ਹੁੰਦਾ ਸੀ, ਅਤੇ ਮੈਂ। ਅਸੀਂ 6 ਜਾਣੇ ਨੇ ਇਕੱਠੇ ਹੋ ਕੇ ਆਪਦੇ ਆਪ, ਜਦੋਂ ਕੋਈ ਮਿਲਦਾ ਨਹੀਂ ਸੀ ਕਿ ਚਲੋ ਸ਼ਬਦ ਕੀਰਤਨ ਕਰੀਏ, ਉਨੀ ਦਿਨੀ ਮਹੀਨੇ ਭਰ ਦੀਵਾਨ ਹੁੰਦਾ ਸੀ। ਤੀਜੇ ਕੋਈ ਮਿਲਦਾ ਵੀ ਸੀ ਬਲਵੰਤ ਸਿੰਘ ਨੇ ਅਰਦਾਸ ਕਰਨੀ, ਪਾਠ ਕਰਨਾ ਆਪਦੇ। ਇਸੇ ਤਰ੍ਹਾਂ ਉਦੋਂ ਵੀ ਲੰਗਰ ਦੀ ਸੇਵਾ ਸਾਡੇ ਕੋਲ ਹੁੰਦਿਆ ਸੀ ਸਰਦਾਰ ਰਵਿੰਦਰ ਸਿੰਘ ਸੇਖੋਂ, ਉਹਨਾਂ ਨੇ ਸਰਦਾਰ ਰਣਜੀਤ ਸਿੰਘ ਸਰਾਨ ਜੋ ਇੱਥੇ ਬੈਠੇ ਨੇ ਉਹਨਾਂ ਨੂੰ ਵੀ ਬੜਾ ਮਦਦ ਕੀਤੀ। ਇਸ ਤਰ੍ਹਾਂ ਸਭ ਇਕੱਠੇ ਹੋ ਕੇ ਲੰਗਰ ਦੀ ਸੇਵਾ, ਕੀਰਤਨ ਵਗੈਰਾ ਦੀ ਸੇਵਾ ਵਗੈਰਾ ਅਸੀਂ ਕਰਦੇ ਨੇ ਅਸਾਂ, ਕਿਉਂਕਿ ਹਾਲੇ ਤੱਕ ਕੋਈ ਗੁਰਦੁਆਰਾ ਬਣਿਆ ਨਹੀਂ ਸੀ। ਅਤੇ ਜਿਸ ਤਰ੍ਹਾਂ ਗਿਆਨੀ ਜੀ ਨੇ ਜ਼ਿਕਰ ਕੀਤਾ, ਬਹੁਤ ਸਾਰੇ ਆਨੰਦ ਕਾਰਜ ਉਸ ਦੌਰਾਨ ਵਿੱਚ ਕਰਨਾ ਪੈਂਦਾ ਸੀ, ਮਰਗ ਕਿਰਤਾਨ ਦੀਵਾਨ ਵਗੈਰਾ ਤੋਂ ਕਈ ਜਗ੍ਹਾ ਕੀਰਤਨ ਕਰਨ ਗਏ, ਫਿਲਡਲਫੀਆ, ਲਿਸਬਥ ਸਿਟੀ, ਹੋਰ ਵੀ ਬਾਹਰ ਮੈਟਰੋਪੋਲੀਟਨ ਏਰੀਆ ਤੋਂ ਬਾਹਰ ਅਸੀਂ ਕਰਦੇ ਹੁੰਦੇ ਸਨ। ਫਿਰ ਇਹਨਾਂ ਨੇ ਉਪਰਾਲਾ ਕੀਤਾ ਸਾਰਿਆਂ ਨੂੰ ਜੋੜ ਕੇ ਨਾਲ, ਅਤੇ ਕੋਨਸਟੀਟਿਊਸ਼ਨ ਪਾਇਆ ਗੁਰੂ ਨਾਨਕ ਫਾਊਂਡੇਸ਼ਨ ਦਾ, ਵੀ ਕੋਈ ਜਗ੍ਹਾ ਬਣਾਈਏ ਕੋਈ। ਅਤੇ ਇਹ 1976 'ਚ ਉਦੋਂ ਇੱਕ ਘਰ ਖਰੀਦਿਆ ਸੀ ਉੱਥੇ, ਜੋ ਅੱਜ ਵੀ ਮੌਜੂਦ ਆ ਸਿਲਵਰ ਸਪ੍ਰਿੰਗ। ਅਤੇ ਉਹ ਸਾਡਾ ਪਹਿਲਾ ਸੋ ਕਾਲ ਗੁਰਦੁਆਰਾ ਜੋ ਨੇ ਸਥਾਪਨ ਕੀਤਾ ਸੀ। ਫਿਰ ਹੌਲੀ ਹੌਲੀ ਕਰਦਿਆਂ 1980 'ਚ ਗੁਰਦੁਆਰਾ ਬਣਿਆ ਜੋ ਕਿ ਗੁਰੂ ਨਾਨਕ ਫਾਊਂਡੇਸ਼ਨ। ਅੱਛਾ, ਉਸ ਸੇਵਾ ਵਿੱਚ ਵੀ ਉਹਨਾਂ ਨੇ ਹਰ ਇੱਕ ਪੁਜ਼ੀਸ਼ਨ ਦਾ ਸੇਵਾ ਲਈ, ਚੇਅਰਮੈਨ ਵੀ ਰਹੇ, ਸੈਕਟਰੀ ਵੀ ਰਹੇ, ਆਪਣੇ ਖਜਾਨਚੀ, ਪਬਲਿਕ ਰਿਲੇਸ਼ਨਸ ਆਫਿਸਰ, ਕਮਿਟੀ ਮੈਂਬਰ ਵੀ ਰਹੇ। ਉਹਨਾਂ ਨੇ ਤਕਰੀਬਨ ਕੋਈ ਸੇਵਾ ਨਹੀਂ ਛੱਡੀ। ਫਿਰ 1980 ਦੇ ਤਕਰੀਬਨ ਫਿਰ ਵਿਚਾਰ ਹੋਇਆ ਵੀ ਸ਼ਾਇਦ ਵਰਜੀਨੀਆ 'ਚ ਵੀ ਕੋਈ ਗੁਰਦੁਆਰਾ ਬਣਿਆ ਜਾਵੇ, ਜਦੋਂ ਕਿਉਂਕਿ ਉਸ ਤੋਂ ਪਹਿਲਾਂ ਅਸੀਂ ਜਾਂਦੇ ਹੁੰਦੇ ਸਨ ਸਿਲਵਰ ਸਪ੍ਰਿੰਗ, ਸਾਨੂੰ ਸਿਲਵਰ ਸਪ੍ਰਿੰਗ ਜਾਣਾ ਤਕਰੀਬਨ ਘੰਟਾ ਲੱਗ ਜਾਂਦਾ ਹੁੰਦਾ ਸੀ। ਅਤੇ ਫਿਰ ਇੱਥੇ ਗੁਰਦੁਆਰਾ ਦੀ ਸਲਾਹ ਬਣੀ, ਅਗੇਨ ਇੱਥੇ ਵੀ ਅਸੀਂ ਪਹਿਲਾਂ ਸ਼ੁਰੂ 'ਚ ਘਰ ਘਰ 'ਚ ਦੀਵਾਨ ਸਜਦੇ ਹੁੰਦੇ ਸੀ, ਅਤੇ ਆਪ ਸੇਵਾ ਅਸੀਂ ਤਰ੍ਹਾਂ ਘਰ ਘਰ ਕੀਰਤਨ ਵਗੈਰਾ ਸ਼ੁਰੂ ਕੀਤਾ ਕਰਨ ਦਾ। ਫਿਰ ਮੇਰੇ ਖਿਆਲ ਇੱਥੇ 1986 ਨਕਲ ਜ਼ਮੀਨ ਖਰੀਦੀ ਗਈ ਹੈ, ਅਤੇ ਫਿਰ 1988 ਨਕਲ ਗੁਰਦੁਆਰਾ ਇਸਟੈਬਲਿਸ਼ ਹੋਇਆ। ਅਤੇ ਉਸ ਦੀ ਸੇਵਾ ਵਿੱਚ ਵੀ
ਇਹਨਾਂ ਨੇ ਬਹੁਤ ਹਿੱਸਾ ਲਿਆ ਚੇਅਰਮੈਨ ਵੀ ਰਹੇ ਸੈਕਟਰੀ ਟ੍ਰੈਸ਼ਰ ਪਬਲਿਕ ਸਭ ਕੁਝ ਕੋਈ ਸੇਵਾ ਵੱਡੀ ਉਹਨਾਂ ਨੇ ਕਰਨ ਤੋਂ ਨਹੀਂ ਰੁਕੀ ਇਹ ਸੇਵਾ ਕਰਨ ਕਰਦਿਆਂ ਦੋ ਤਿੰਨ ਚੀਜ਼ਾਂ ਮੈਨੂੰ ਹਮੇਸ਼ਾ ਯਾਦ ਰਹਿੰਦੀਆਂ ਇੱਕ ਤਾਂ ਹਮੇਸ਼ਾ ਸੱਚ 'ਤੇ ਹਰ ਇੱਕ ਚੀਜ਼ ਸੱਚ 'ਤੇ ਸੱਚ ਨੂੰ ਉਹਨਾਂ ਨੇ ਕਦੇ ਨਹੀਂ ਛੱਡਿਆ ਅਤੇ ਦੂਸਰੀ ਗੱਲ ਸੀ ਅਸੂਲਾਂ ਦੀ ਪ੍ਰਿੰਸੀਪਲਸ ਇਹਨਾਂ ਦੋਨਾਂ ਚੀਜ਼ਾਂ ਨੂੰ ਉਹਨਾਂ ਨੇ ਕਦੇ ਵੀ ਕੰਪਰੋਮਾਈਜ਼ ਨਹੀਂ ਕੀਤਾ ਭਾਵੇਂ ਉਹਦੇ ਉਹਨਾਂ ਦੇ ਆਪ ਦੇ ਉਹਨਾਂ ਦੇ ਕਰੀਬੀ ਦੋਸਤ ਕਿਉਂ ਨਾ ਸਾਡਾ ਵੀ ਕਵਰਾ ਮਤਭੇਦ ਹੋ ਜਾਂਦਾ ਸੀ ਕਿਉਂਕਿ ਅਸੂਲ 'ਤੇ ਹਮੇਸ਼ਾ ਚੱਲਣਾ ਉਹ ਟਲ ਰਹਿੰਦੇ ਸੀ ਹਮੇਸ਼ਾ ਮੈਨੂੰ ਯਾਦ ਹੈ ਇੱਕ ਵਾਰ ਮੇਰੇ ਖਿਆਲ 1980 ਦੇ ਦਰਮ ਕਰੀਬ ਉਨੀ ਦਿਨੀ ਗੱਲ ਚੱਲ ਰਹੀ ਸੀਗੀ ਇੱਥੇ ਆਪਾਂ ਸਿੱਖ ਕਾਉਂਸਲ ਆਫ ਅਮੈਰੀਕਾ ਬਣਾਈ ਹੈ ਸਾਰੇ ਗੁਰਦੁਆਰੇ ਰਲ ਰੁਲ ਕੇ ਅਤੇ ਉਸ ਵੇਲੇ ਇੱਕ ਸਮਾਗਮ ਰਚਿਆ ਗਿਆ ਸੀ ਗੁਰਦੁਆਰੇ ਵਿੱਚ ਹੀ ਅਤੇ ਉਦੋਂ ਕੋਈ ਬੜੇ ਪਤਵੰਤ ਸੱਜਣ ਐਸ ਡੀ ਪੀ ਸੀ ਚੋਂ ਮੇਰੇ ਖਿਆਲ ਹੋਣਗੇ ਅਤੇ ਉਹ ਆਏ ਸਨ ਕਿਸੇ ਕਾਰਨ ਕਰਕੇ ਉਹ ਰੁਸ ਕੇ ਹੀ ਬਹਿ ਗਏ ਬਾਹਰ ਬੈਠੇ ਰਹੇ ਉਹਨਾਂ ਦਾ ਪ੍ਰੋਗਰਾਮ ਸੀ ਅੰਦਰ ਆਉਣ ਦਾ ਵੀ ਕੋਈ ਭਾਸ਼ਣ ਬੋਲਣਗੇ ਉਹ ਆਉਣ ਨਾ ਅਤੇ ਸਰਦਾਰ ਬਲਵੰਤ ਸਿੰਘ ਮੁਲਤਾਨੀ ਨੇ ਕਹਿੰਦੇ ਸਾਰੇ ਲੋਕ ਪਿੱਛੇ ਪਲੀਜ਼ ਜਾ ਕੇ ਉਹਨਾਂ ਤੋਂ ਮਾਫ਼ੀ ਮੰਗ ਲਾ ਉਹ ਕਹਿੰਦੇ ਕਦੇ ਨਹੀਂ ਵੀ ਜੋ ਕੋਈ ਗੱਲ ਆ ਸਿੱਧੀ ਮੈਂ ਮਾਫ਼ੀ ਮੰਗਣ ਨੂੰ ਤਿਆਰ ਪਰ ਜੇ ਕੋਈ ਗੱਲ ਹੀ ਨਹੀਂ ਤਾਂ ਮੈਂ ਨਹੀਂ ਉਹਨੇ ਕਦੇ ਨਹੀਂ ਮੰਗੀ ਔਰ ਜੇ ਨਹੀਂ ਸੀ ਉਹ ਕਿ ਆ ਕੇ ਅੰਦਰ ਬੋਲਣਾ ਚਾਹੁੰਦੇ ਜੀ ਸਦਕੇ ਉਹਨਾਂ ਨੇ ਕਦੇ ਨਹੀਂ ਉਹਨਾਂ ਮੰਦਰ ਤਰਲੇ ਕੱਢੇ ਵੀ ਆਓ ਜੀ ਵਗੈਰਾ ਲੋਕ ਦੂਸਰੇ ਵੀ ਕਹਿਣ ਸੋ ਵੇਖੋ ਜੀ ਇੰਨਾ ਵੱਡਾ ਬੰਦਾ ਉਹਨੇ ਵੱਡੇ ਬੰਦੇ ਦੀ ਕਦੇ ਪਰਵਾਹ ਨਹੀਂ ਕੀਤੀ ਭਾਵੇਂ ਅਧੀਨ ਬੰਦਾ ਹੋਵੇ ਭਾਵੇਂ ਕਿੰਨਾ ਛੋਟਾ ਹੋਵੇ ਉਹਦੀ ਕਦਰ ਕਰਦੇ ਸਨ ਜੋ ਸੱਚ 'ਤੇ ਚੱਲਦਾ ਹੋਵੇ ਤੋ ਜੋ ਨਿਮਰਤਾ ਵਾਲਾ ਬੰਦਾ ਵੱਡੇ ਵੱਡੇ ਕਹਿੰਦੇ ਹੰਕਾਰੀਆਂ ਬੰਦਿਆਂ ਦੇ ਉਹਨਾਂ ਦਾ ਮੇਲ ਨਹੀਂ ਸੀ ਕਦੇ ਉਹਨਾਂ ਨੂੰ ਬਹੁਤ ਸਾਰੀਆਂ ਤਕਲੀਫਾਂ ਵੀ ਆਈਆਂ ਸੇਵਾ ਕਰਦੇ ਤਾਂ ਹਮੇਸ਼ਾ ਤਕਲੀਫਾਂ ਆਉਂਦੀਆਂ ਜੋ ਕਿ ਨੇਕ ਕੰਮ ਸ਼ੁਰੂ ਕਰੋ ਦਿੱਕਤਾਂ ਤਾਂ ਬਹੁਤ ਆਉਂਦੀਆਂ ਮੈਨੂੰ ਯਾਦ ਹੈ ਉਦੋਂ ਸ਼ਾਇਦ ਬਹੁਤ ਸਾਰੇ ਤੁਸੀਂ ਤੁਹਾਨੂੰ ਯਾਦ ਹੋਵੇਗਾ 2000 ਦੇ ਕਰੀਬ ਉਦੋਂ ਜਦੋਂ ਔਸਰੋ ਦੇ ਗੁਰਦੁਆਰੇ ਦੇ ਜਿਹੜੇ ਬੋਰਡ ਆਫ ਟ੍ਰਸਟੀ ਨਾਲ ਬੜੇ ਹੀ ਕੋਸ਼ਿਸ਼ ਕੀਤੀ ਸੀ ਕਿ ਗਿਆਨੀ ਜੀ ਦੀ ਸਰਵਿਸਿਸ ਟਰਮੀਨੇਟ ਵਗੈਰਾ ਹੋਏ ਅਤੇ ਮੈਨੂੰ ਯਾਦ ਆ ਉਨੀ ਦਿਨੀ ਸਭ ਤੋਂ ਪਹਿਲਾਂ ਆਵਾਜ਼ ਉਠਾਈ ਸੀ ਇਸ ਚੀਜ਼ ਦੇ ਬਰਖਲਾਫ ਸਰਦਾਰ ਬਲਵੰਤ ਸਿੰਘ ਮੁਲਤਾਨੀ ਦੇ ਅਸੀਂ ਵੀ ਬਹੁਤ ਸਾਰੇ ਨਾਲ ਇਕੱਠੇ ਸਨ ਉਹਨਾਂ ਦਾ ਇਹੀ ਹਮੇਸ਼ਾ ਖਿਆਲ ਇਹ ਨਹੀਂ ਸੀ ਕਿ ਵੀ ਗਿਆਨੀ ਜੀ ਨਾਲ ਉਹਨਾਂ ਦੀ ਖਾਸ ਦੋਸਤੀ ਨਹੀਂ ਉਹ ਸੱਚ 'ਤੇ ਚੱਲਦੇ ਸੀ ਉਹ ਹਮੇਸ਼ਾ ਕਹਿੰਦੇ ਸੀ ਪਹਿਲਾਂ ਦੱਸੋ ਵੀ ਕਸੂਰ ਕੀ ਹੈ ਤੁਸੀਂ ਕਸੂਰ ਦੱਸੋਗੇ ਤਾਂ ਅਸੀਂ ਦੇਖਦੇ ਹਾਂ ਕਿ ਚਲੋ ਜੀ ਗਿਆਨੀ ਜੀ ਨੂੰ ਆਹ ਚੀਜ਼ਾਂ ਕਰਨੀਆਂ ਚਾਹੀਦੀਆਂ ਵਗੈਰਾ ਉਹ ਕਦੇ ਸਾਡੇ ਨਾਲ ਬੈਠ ਕੇ ਡਿਸਕਸ਼ਨ ਵੀ ਨਹੀਂ ਕਰਨਾ ਚਾਹੁੰਦੇ ਇੱਥੋਂ ਤੱਕ ਕਿ ਇੱਥੋਂ 2009 'ਚ ਮੈਨੂੰ ਪੂਰੀ ਤਰ੍ਹਾਂ ਯਾਦ ਨਹੀਂ ਇਹ ਗੱਲ ਪਰ ਮੈਂ ਕਿਹਾ ਉਸ ਵੇਲੇ ਉਹ ਬੰਦਾ ਸੈਕਟਰੀ ਸੀ ਬੋਰਡ ਆਫ ਟ੍ਰਸਟੀਸ ਦਾ ਉਹਨੇ ਇਹਨੇ ਕੇਸ ਚਲਾਈ ਇਹਨਾਂ 'ਤੇ ਵੀ ਇਹ ਹੱਥੋਂ ਪਾਈ ਕੀਤੀ ਹੈ ਬਲਵੰਤ ਸਿੰਘ ਨੇ ਇਹ ਬੜੀ ਅਚਰਜ ਜਿਹੀ ਗੱਲ ਹੈ ਕਿਉਂਕਿ ਉਹ ਬੰਦਾ ਇੰਨਾ ਵੱਡਾ ਉੱਚਾ ਬੰਦਾ ਅਤੇ ਕਿੱਥੇ ਬਲਵੰਤ ਸਿੰਘ ਇਹ ਕਦੇ ਵੀ ਨਹੀਂ ਬੜੀ ਗੱਲ ਮੰਨਣੀ ਬੜੀ ਮੁਸ਼ਕਲ ਹੈ ਮੈਂ ਇਹ ਗੱਲ ਬਿਲਕੁਲ ਨਹੀਂ ਭੁੱਲ ਸਕਦਾ ਲੋਕ ਅੱਜ ਭਾਵੇਂ ਨਜ਼ਰਅੰਦਾਜ਼ ਕਰ ਦੇਣ ਮੈਂ ਉਸ ਵੇਲੇ ਅਤੇ ਅਜੇ ਵੀ ਸਮਝਦਾ ਕਿ ਇਹ ਸਾਰਾ ਕਸੂਰ ਕਲੈਕਟਿਵਲੀ ਭਾਵੇਂ ਇੱਕ ਵੀ ਬੰਦਾ ਕਮੇਟੀ ਦਾ ਇਹ ਗੱਲ ਇਹ ਕੇਸ ਉਠਾਏ ਰਿਸਪੋਂਸਬਿਲਟੀ ਸਾਰੇ ਬੋਰਡ ਨੂੰ ਕਿਉਂਕਿ ਬੋਰਡ ਵਿੱਚ ਸੀ ਉਹਨਾਂ ਦੇ ਦੋਸਤ ਮਿੱਤਰ ਜੋ ਇਹ ਗੱਲ ਨੂੰ ਗਾਂ ਵਧਾਉਣ ਨਾ ਦਿੰਦੇ ਉਸ ਵੇਲੇ ਬਲਵੰਤ ਸਿੰਘ ਨੂੰ ਮੌਕਾ ਨਹੀਂ ਸੀ ਮਿਲਿਆ ਕਿਉਂਕਿ ਉਹ ਅਫਗਾਨਿਸਤਾਨ ਜਾ ਰਹੇ ਸੀ ਥੋੜ੍ਹੇ ਕੁ ਦਿਨ ਰਹਿੰਦੇ ਸੀ ਅਤੇ ਉਹ ਆਪਦੀ ਪੇਸ਼ਵੀ ਪੂਰੀ ਤਰ੍ਹਾਂ ਤਿਆਰ ਨਹੀਂ ਸੀ ਕਰਦੇ ਕੋਈ ਵਕੀਲ ਨੂੰ ਮੁਕਰ ਨਹੀਂ ਸਕ ਰਹੇ ਸੀ ਸੋ ਉਹਨਾਂ ਨੂੰ ਵਿਚਾਰਿਆਂ ਨੂੰ ਉਸ ਵੇਲੇ ਅਫਗਾਨੀ ਜਾ ਰਹੇ ਸੀ ਅਤੇ ਮੇਰੇ ਖਿਆਲ 2-3 ਸਾਲਾਂ ਵਾਸਤੇ ਉਹਨਾਂ ਦਾ ਟੂਰ ਸੀ ਉਹਨਾਂ ਨੇ ਸਵੀਕਾਰ ਕਰ ਲਿਆ ਪਰ ਜਦੋਂ ਵਾਪਸ ਆਏ ਉਹਨਾਂ ਦਿਲ ਬਹੁਤ ਦੁਖਿਆ ਵਰਨਾ
ਕਹਿੰਦੇ ਹੁੰਦੇ ਸੀ ਵੀ ਮੈਨੂੰ ਕੀ ਮਿਲਿਆ ਸਭ ਗੁਰਦੁਆਰਿਆਂ ਸੇਵਾ ਕਰਨ 'ਚ ਉਹ ਵਾਪਸ ਆਉਣ ਨਾਲੋਂ ਗੁਰਦੁਆਰੇ ਜਾਣੋਂ ਵੀ ਹਟ ਗਏ ਸਨ ਸਿਰ ਸੱਦੇ ਪੱਤਰ 'ਤੇ ਗਿਆਨੀ ਜੀ ਨੇ ਸੱਦਾ ਦੇਣਾ ਕਿ ਆਓ ਕਿਸੇ ਦੇ ਉਹਨਾਂ ਦੇ ਰਿਸ਼ਤੇਦਾਰ ਨੇ ਕਹੇ ਕੋਈ ਕੀਰਤਨ ਵਗੈਰਾ ਜਾਂ ਕੁਛ ਹੋਰ ਸਮਾਗਮ ਦਾ ਪਰ ਉਹ ਜਿਹੜਾ ਇਹਨਾਂ ਦਾ ਦਿਲ ਬੱਜਿਆ ਹੋਇਆ ਸੀ ਉਹ ਮੁੜ ਕੇ ਉਹ ਸੇਵਾ ਦੇ ਹੱਕਦਾਰ ਨੂੰ ਇੱਕ ਨਹੀਂ ਦਿੱਤਾ ਪਰ ਫਿਰ ਵੀ ਉਹਨਾਂ ਦਾ ਜਿਗਰਾ ਇੰਨੇ ਉਹਨਾਂ ਦਾ ਵੱਡਾਪਨ ਸੀ ਵੀ ਉਹ ਥੋੜ੍ਹਾ ਅਰਸਾ ਉਹਨਾਂ ਦੇ ਗੁਜ਼ਰ ਜਾਣ ਤੋਂ ਪਹਿਲਾਂ ਬਿਮਲਾ ਨਾਲ ਕਹਿੰਦੇ ਸੀ ਵੀ ਚਲੋ ਇਹ ਭੁੱਲੀਆਂ ਗੱਲਾਂ ਇਹ ਗੱਲਾਂ ਭੁੱਲ ਜਾਈਏ ਵੀ ਮੈਂ ਆਪਦੇ ਦਿਲੋਂ ਸਾਰਿਆਂ ਨੂੰ ਮਾਫ਼ ਕਰਦਾ ਸੋ ਇਸ ਕਰਕੇ ਇਹ ਇਹਨਾਂ ਦਾ ਵੱਡਾਪਨ ਸਨ ਵੀ ਉਹ ਸਦਾ ਹੀ ਹਮੇਸ਼ਾ ਇਸੇ ਤਰੀਕੇ ਨਾਲ ਉਹਨਾਂ ਦੇ ਕੰਮ ਦੇ ਵਿੱਚ ਵੀ ਕਈ ਰੁਕਾਵਟਾਂ ਪੇਸ਼ ਆਈਆਂ 80s 'ਚ ਉਹਨਾਂ ਦੀ ਜਦੋਂ ਮੈਂ ਫੈਡਰਲ ਗਵਰਨਮੈਂਟ 'ਚ ਕੰਮ ਕੀਤਾ ਕਰਦੇ ਨੇ 35 ਸਾਲ ਫੈਡਰਲ ਗਵਰਨਮੈਂਟ 'ਚ ਕੰਮ ਕੀਤਾ ਡਿਪਾਰਟਮੈਂਟ ਡਿਫੈਂਸ ਵਿੱਚ ਉਦੋਂ ਇਹ ਸਾਊਦੀ ਅਰੇਬੀਆ ਨੂੰ ਗਵਰਨਮੈਂਟ ਨੇ ਭੇਜਣਾ ਸੀ ਉਹਨਾਂ ਨੂੰ ਵੀਜ਼ਾ ਨਹੀਂ ਸੀ ਮਿਲਦਾ ਕਿਉਂਕਿ ਉਸ ਵੇਲੇ ਸਾਊਦੀ ਸਰਕਾਰ ਨੇ ਇਹ ਕੀ ਰੁਕਾਵਟ ਪਾਈ ਸੀ ਵੀਜ਼ੇ ਵੱਲ ਪਰ ਹਮੇਸ਼ਾ ਬਲਵੰਤ ਸਿੰਘ ਕੋਈ ਵੀ ਗੱਲ ਅਧੂਰੀ ਨਹੀਂ ਛੱਡਦੀ ਉਹਨਾਂ ਨੇ ਅਪੀਲ ਕੀਤਾ ਫਿਰ ਉਹਨਾਂ ਵੀਜ਼ਾ ਮਿਲ ਗਿਆ ਵਗੈਰਾ ਅੱਛਾ ਫਿਰ ਉਸ ਤੋਂ ਬਾਅਦ ਇਹਨਾਂ ਨੇ ਅੱਛੇ ਪ੍ਰਮੋਸ਼ਨ ਦਾ ਵੀ ਗੱਲ ਆਈ ਸੀ ਜਦੋਂ ਫੈਡਰਲ ਗਵਰਨਮੈਂਟ 'ਚ ਉਦੋਂ ਵੀ ਇਹਨਾਂ ਨੇ ਅਪੀਲ ਕੀਤੀ ਫਿਰ ਕਾਮਯਾਬ ਹੋਏ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਅਫਗਾਨਿਸਤਾਨ 'ਚ ਦੋ ਟੂਰਸ ਕੀਤੇ ਉਹਨਾਂ ਦਾ ਮਾਣ ਪੱਤਰ ਇਹਨਾਂ ਨੂੰ ਮਿਲਿਆ ਡਿਫੈਂਸ ਡਿਪਾਰਟਮੈਂਟ 'ਚ ਇੱਕ ਤਸਵੀਰ ਤੁਸੀਂ ਦੇਖੋ ਉੱਥੇ ਸਰਬ ਸੂਰਤ ਖਾਲਸਾ ਕਿੰਨਾ ਨਜ਼ਰ ਆਉਂਦਾ ਬਾਕੀ ਸਾਰੇ ਅਮੈਰੀਕਨਸ ਇਹਨਾਂ ਦੀ ਫੌਜੀ ਯੂਨੀਫਾਰਮ ਪਾਈ ਵਗੈਰਾ ਇਹਨਾਂ ਦੇ ਘਰ ਮਾਣ ਪੱਤਰ ਹਾਜ਼ਰ ਨੇ ਬਹੁਤ ਬਿਮਲਾ ਨੂੰ ਅਤੇ ਉਹਨਾਂ ਨੂੰ ਵੀ ਵੀ ਜਿਹੜਾ ਇਹਨਾਂ ਨੇ ਸਰਵਿਸ ਕੀਤਾ ਗਵਰਨਮੈਂਟ ਵੱਲੋਂ ਵੋਨ ਟਾਈਮ ਹੋਰ ਮੇਰਾ ਟਾਈਮ ਹੋ ਗਿਆ ਵਾ ਸ਼ਾਇਦ ਇੱਥੇ ਮੈਂ ਹੋਰ ਗੱਲ ਨਾ ਮੈਂ ਕਰਨਾ ਚਾਹੁੰਦਾ ਇੱਥੇ ਮੈਂ ਸਮਾਪਤ ਕਰਦਾ ਮੈਂ ਆਸ ਕਰਦਾ ਮੈਨੂੰ ਖਾਸ ਤੌਰ 'ਤੇ ਪਰਸਨਲ ਲੈਵਲ 'ਤੇ ਬਹੁਤ ਉਹਨਾਂ ਦਾ ਵਿਛੋੜਾ ਹਮੇਸ਼ਾ ਵਿਛੋੜਾ ਰਹੇਗਾ ਮੈਂ ਇਹੀ ਪ੍ਰਾਰਥਨਾ ਕਰਦਾ ਕਿ ਬਿਮਲਾ ਔਰ ਦੇ ਪਰਿਵਾਰ ਵੱਲੋਂ ਪਰਮਾਤਮਾ ਵੀ ਭਾਣੇ ਮਹਿਣ ਦਾ ਬਲ ਬਖਸ਼ਣਾ ਅਤੇ ਸਰਦਾਰ ਬਲਵੰਤ ਸਿੰਘ ਦੀ ਰੂਹ ਨੂੰ ਮਹਾਰਾਜ ਦੇ ਚਰਨਾਂ 'ਚ ਨਿਵਾ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਅਮਰਜੀਤ ਸਿੰਘ ਜੀ ਸੇਠੀ